ਸਿਰੇ ਦਾ ਹੈ ਜਾਫੀ ਜਿਹੜਾ ਸੁਭਾਅ ਪੱਖੋਂ ਦਰਵੇਸ਼ ਹੈ ਹਰ ਥਾਂ 'ਤੇ ਫੈਨ ਜੀਂਦੇ ਦੇਸ਼ ਚਾਹੇ ਵਿਦੇਸ਼ ਹੈ ਮੰਗਤ ਮੰਗੀ ਨਾ ਹੈ ਉਹਦਾ ਪਿੰਡ ਜੀਂਦਾ ਬੱਗਾ ਮੁੱਢ ਤੋਂ ਹੀ ਕੀੜਾ ਜਿਹਨੂੰ ਕੌਡੀ ਦਾ ਲੱਗਾ ਮੁੱਢ ਤੋਂ ਹੀ ਕੀੜਾ ਜਿਹਨੂੰ ਕੌਡੀ ਦਾ ਲੱਗਾ ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਕਬੱਡੀ 4K ਲਾਈਵ ਦੇ ਵਿੱਚ ਅਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੈ ਕੇ ਆਏ ਹਾਂ ਮਾਂ ਖੇਡ ਕਬੱਡੀ ਦੇ ਇੱਕ ਵੱਡੇ ਮਲ ਦੀ ਬਾਇਓਗ੍ਰਾਫੀ ਅਤੇ ਅੱਜ ਆਪਾਂ ਗੱਲ ਕਰਾਂਗੇ ਜੀ ਮੰਗੀ ਬੱਗਾ ਪਿੰਡ ਜੀ ਦੇ ਜੀਵਨ ਬਾਰੇ ਅਤੇ ਉਹਨਾਂ ਦੇ ਮਾਂ ਖੇਡ ਕਬੱਡੀ ਲਈ ਕੀਤੇ ਗਏ ਸੰਘਰਸ਼ ਬਾਰੇ ਅਤੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਵਾਰ ਆਏ ਐਸੇ ਮੋੜ ਬਾਰੇ ਜਦੋਂ ਕਿ ਉਹਨਾਂ ਨੇ ਖੁਦਕੁਸ਼ੀ ਕਰਨ ਬਾਰੇ ਵੀ ਸੋਚ ਲਿਆ ਸੀ ਅਤੇ ਉਸ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ ਕਿ ਹਾਲੇ ਤੱਕ ਜਿਨ੍ਹਾਂ ਸੱਜਣਾਂ ਨੇ ਨਹੀਂ ਕੀਤਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਸਭ ਤੋਂ ਪਹਿਲਾਂ ਕਰੋ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਨਾਲ ਦੀ ਨਾਲ ਹੀ ਦੱਬ ਲਓ ਬੈੱਲ ਆਈਕਾਨ ਨੂੰ ਤਾਂ ਜੋ ਇਸ ਤਰ੍ਹਾਂ ਦੀਆਂ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਮਿਲਦੀਆਂ ਰਹਿਣ ਤੁਹਾਨੂੰ ਆਪਣੇ ਫੋਨ ਦੇ ਉੱਪਰ ਅਤੇ ਆਓ ਫਿਰ ਮਾਰਦਿਆਂ ਇੱਕ ਝਾਤ ਮੰਗੀ ਬੱਗਾ ਪਿੰਡ ਦੇ ਜੀਵਨ ਦੇ ਉੱਤੇ ਮੰਗੀ ਬੱਗਾ ਪਿੰਡ ਦਾ ਪੂਰਾ ਨਾਂ ਮੰਗਤ ਸਿੰਘ ਮੰਗੀ ਹੈ ਅਤੇ ਮੰਗੀ ਬੱਗਾ ਪਿੰਡ ਦਾ ਜਨਮ 12 ਮਾਰਚ 1984 ਨੂੰ ਮਾਤਾ ਜਸਵੀਰ ਕੌਰ ਦੀ ਕੁੱਖੋਂ ਪਿਤਾ ਸਵਰਗਿਆ ਸਰਦਾਰ ਗੁਰਮੇਲ ਸਿੰਘ ਦੇ ਘਰ ਪਿੰਡ ਬੱਗਾ ਜ਼ਿਲ੍ਹਾ ਜਲੰਧਰ ਤਹਿਸੀਲ ਸ਼ਾਹਕੋਟ ਵਿਖੇ ਹੋਇਆ ਮੰਗੀ ਬੱਗਾ ਪਿੰਡ ਦੇ ਪਿਤਾ ਜੀ ਬਚਪਨ ਤੋਂ ਹੀ ਚਾਹੁੰਦੇ ਸਨ ਕਿ ਮੰਗੀ ਵੱਡਾ ਹੋ ਕਬੱਡੀ ਦਾ ਇੱਕ ਮੱਲ ਖਿਡਾਰੀ ਬਣੇ ਸੋ ਉਹਨਾਂ ਨੇ ਮੁੱਢ ਤੋਂ ਹੀ ਛੋਟੀ ਉਮਰੇ ਮੰਗੀ ਨੂੰ ਮਾਂ ਖੇਡ ਕਬੱਡੀ ਦੇ ਨਾਲ ਜੋੜ ਦਿੱਤਾ ਮੰਗੀ ਸਕੂਲ ਦੇ ਸਮੇਂ ਵਿੱਚ ਨੈਸ਼ਨਲ ਸਟਾਈਲ ਕਬੱਡੀ ਦੇ ਚੰਗੇ ਖਿਡਾਰੀ ਸਨ ਅਤੇ ਉਹਨਾਂ ਨੇ ਸ਼ਾਹਕੋਟ ਅਕੈਡਮੀ ਵੀ ਜੁਆਇਨ ਕੀਤੀ ਪਰ ਮੰਗੀ ਚਾਹੁੰਦੇ ਸਨ ਕਿ ਉਹ ਵਿਦੇਸ਼ ਦੀ ਧਰਤੀ 'ਤੇ ਜਾ ਕੇ ਸੈਟਲ ਹੋਣ ਸੋ ਉਹਨਾਂ ਨੇ ਇੰਗਲੈਂਡ ਜਾਣ ਲਈ ਇੱਕ ਏਜੰਟ ਨੂੰ 2 ਨੰਬਰ ਵਿੱਚ ਇੰਗਲੈਂਡ ਭੇਜਣ ਲਈ ਪੈਸੇ ਦਿੱਤੇ ਅਤੇ ਉਸ ਏਜੰਟ ਨੇ ਮੰਗੀ ਨਾਲ ਧੋਖਾ ਕਰ ਉਹਨਾਂ ਨੂੰ ਕੈਨੀਆ ਭੇਜ ਦਿੱਤਾ ਜਿੱਥੇ ਉਹਨਾਂ ਦਾ ਪਾਸਪੋਰਟ ਵੀ ਜ਼ਬਤ ਹੋ ਗਿਆ ਅਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਉੱਥੋਂ ਇੱਕ ਪੰਜਾਬੀ ਭਰਾ ਦੀ ਮਦਦ ਦੇ ਨਾਲ ਇੰਡੀਆ ਵਾਪਸ ਪਰਤੇ ਇੰਡੀਆ ਵਾਪਸ ਆ ਕੇ ਜਦੋਂ ਮੰਗੀ ਨੇ ਦੁਬਾਰਾ ਖੇਡਣਾ ਚਾਹਿਆ ਤਾਂ ਉਹਨਾਂ ਦੀ ਪੁਰਾਣੀ ਟੀਮ ਨੇ ਮੰਗੀ ਨੂੰ ਨਾਲ ਖੇਡਣ ਤੋਂ ਵਰਜ ਦਿੱਤਾ ਉਹਨਾਂ ਨੇ ਮੰਗੀ ਨੂੰ ਆਪਣੀ ਟੀਮ ਦੇ ਵਿੱਚੋਂ ਬਾਹਰ ਕਰ ਦਿੱਤਾ ਸੋ ਨਾਰਾਜ਼ ਹੋਏ ਮੰਗੀ ਨੂੰ ਉਹਨਾਂ ਦੇ ਪਿਤਾ ਜੀ ਨੇ ਗੁੱਸੇ ਦੇ ਨਾਲ ਮਾਰਿਆ ਅਤੇ ਬੋਲਿਆ ਕਿ ਜਾਂ ਤਾਂ ਮਿਹਨਤ ਕਰ ਅਤੇ ਕਬੱਡੀ ਖੇਡ ਨਹੀਂ ਤਾਂ ਮਰ ਸੋ ਮੰਗਤ ਮੰਗੀ ਇੱਕ ਵਾਰ ਐਸੇ ਮੋੜ 'ਤੇ ਆ ਖੜ੍ਹੇ ਹੋਏ ਜਿੱਥੇ ਉਹਨਾਂ ਆਤਮ ਹੱਤਿਆ ਕਰਨ ਦਾ ਮਨ ਬਣਾਇਆ ਜਦੋਂ ਮੰਗਤ ਮੰਗੀ ਆਤਮ ਹੱਤਿਆ ਕਰਨ ਲਈ ਆਪਣੇ ਖੇਤ ਵੱਲ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਵਿਚਾਰ ਆਇਆ ਕਿ ਪਿਤਾ ਜੀ ਨੇ ਕਿਹਾ ਜਾਂ ਮਿਹਨਤ ਕਰ ਅਤੇ ਜਾਂ ਮਰ ਸੋ ਮੰਗਤ ਮੰਗੀ ਨੇ ਆਪਣੀ ਮਿਹਨਤ ਕਰਨੀ ਸ਼ੁਰੂ ਕੀਤੀ ਅਤੇ ਕੁਝ ਹੀ ਸਾਲਾਂ ਦੇ ਵਿੱਚ ਉਹ ਮਾਂ ਖੇਡ ਕਬੱਡੀ ਦੇ ਇੱਕ ਮੱਲ ਦੇ ਵਾਂਗ ਉੱਭਰ ਕੇ ਸਾਹਮਣੇ ਆਏ ਮੰਗਤ ਮੰਗੀ ਆਪਣੀ ਚੰਗੀ ਮਿਹਨਤ ਸਦਕਾ ਹੀ ਕੁਝ ਹੀ ਸਮੇਂ ਵਿੱਚ ਪੰਜਾਬ ਦੇ ਖੇਡ ਮੇਲਿਆਂ ਦੇ ਵਿੱਚ ਇੱਕ ਵੱਡੇ ਮੱਲ ਵਜੋਂ ਉੱਭਰ ਕੇ ਸਾਹਮਣੇ ਆਉਣ ਲੱਗਾ ਅਤੇ ਮੰਗੀ ਦੀ ਖੇਡ ਦੇ ਚਰਚੇ ਸਾਰੇ ਪਾਸੇ ਹੋਣ ਲੱਗੇ ਮੰਗੀ ਨੂੰ ਕਬੱਡੀ ਜਗਤ ਵਿੱਚ ਉਸਤਾਦ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ ਇਸ ਦੇ ਪਿੱਛੇ ਵੀ ਇੱਕ ਵੱਡਾ ਕਾਰਨ ਇਹ ਹੈ ਕਿ ਮੰਗੀ ਨੇ ਕਬੱਡੀ ਦੇ ਗੁਰ ਆਪਣੇ ਤੱਕ ਹੀ ਨਹੀਂ ਰੱਖੇ ਸਗੋਂ ਇਸ ਦੇ ਇਲਾਵਾ ਉਸਨੇ ਜੱਗੇ ਚਿੱਟੀ ਅਤੇ ਗਿੰਦਾ ਬੱਗਾ ਪਿੰਡ ਵਰਗੇ ਹੋਰ ਵੀ ਖਿਡਾਰੀ ਆਪਣੀ ਖੇਡ ਦੇ ਵਿੱਚੋਂ ਹੀ ਪੈਦਾ ਕੀਤੇ ਹਨ ਸੋ ਇਸ ਲਈ ਮੰਗੀ ਬੱਗਾ ਪਿੰਡ ਨੂੰ ਦ ਕਿੰਗ ਆਫ ਕਬੱਡੀ ਮੰਗੀ ਉਸਤਾਦ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਜਦੋਂ ਮੰਗੀ ਬੱਗਾ ਪਿੰਡ ਨੂੰ ਉਸਦੀ ਆਪਣੀ ਟੀਮ ਨੇ ਵੀ ਖੇਡਣ ਤੋਂ ਵਰਜ ਦਿੱਤਾ ਤਾਂ ਉਸ ਤੋਂ ਬਾਅਦ ਮੰਗੀ ਬੱਗਾ ਪਿੰਡ ਦੀ ਚੜ੍ਹਾਈ ਨੂੰ ਦੇਖ ਪ੍ਰਸਿੱਧ ਖਿਡਾਰੀ ਕੁਲਜੀਤਾ ਨੇ ਮੰਗੀ ਦੀ ਬਾਂਹ ਫੜੀ ਅਤੇ ਫਿਰ ਕੁਲਜੀਤੇ ਦੀ ਟੀਮ ਦੇ ਵਿੱਚ ਹੀ ਮੰਗੀ ਨੇ ਆਪਣੀ ਗੇਮ ਦੇ ਜੌਹਰ ਵਿਖਾਏ ਜੇਕਰ ਗੱਲ ਕੀਤੀ ਜਾਵੇ ਮੰਗੀ ਬੱਗਾ ਪਿੰਡ ਦੇ ਵਿਦੇਸ਼ੀ ਦੌਰਿਆਂ ਦੀ ਤਾਂ ਉਹ ਹੁਣ ਤੱਕ ਦੁਬਈ ਪਾਕਿਸਤਾਨ ਇੰਗਲੈਂਡ ਕਨੇਡਾ ਅਮਰੀਕਾ ਵਰਗੇ ਉਹਨਾਂ ਸਾਰੇ ਵੱਡੇ ਦੇਸ਼ਾਂ ਵਿੱਚ ਖੇਡ ਚੁੱਕੇ ਹਨ ਜਿੱਥੇ ਕਿ ਮਾਂ ਖੇਡ ਕਬੱਡੀ ਖੇਡੀ ਜਾਂਦੀ ਹੈ ਜੇ ਗੱਲ ਕੀਤੀ ਜਾਵੇ ਮੰਗੀ ਬੱਗਾ ਪਿੰਡ ਦੀਆਂ ਪ੍ਰਾਪਤੀਆਂ ਦੀ ਤਾਂ ਉਹਨਾਂ ਨੇ ਆਪਣੀ ਮਿਹਨਤ ਸਦਕਾ ਹੀ 2010 ਦੇ ਵਰਲਡ ਕਬੱਡੀ ਕੱਪ ਵਿੱਚ ਆਪਣੀ ਥਾਂ ਬਣਾਈ ਅਤੇ ਆਪਣੀ ਪੰਜਾਬ ਦੀ ਟੀਮ ਦੀ ਇੰਡੀਆ ਦੀ ਟੀਮ ਦੀ ਕਪਤਾਨੀ ਵੀ ਕੀਤੀ ਅਤੇ ਇਸ ਦੇ ਨਾਲ ਨਾਲ ਹੀ ਉਹਨਾਂ ਵਰਲਡ ਕਬੱਡੀ ਕੱਪ ਵਿੱਚ ਬੈਸਟ ਰਹਿ ਇੱਕ ਪ੍ਰੀਤ ਟਰੈਕਟਰ ਵੀ ਜਿੱਤਿਆ ਮੰਗੀ ਬੱਗਾ ਪਿੰਡ ਨੂੰ ਕਬੱਡੀ ਜਗਤ ਦਾ ਉਸਤਾਦ ਕਿਹਾ ਜਾਂਦਾ ਹੈ ਅਤੇ ਇਸ ਕਿੰਗ ਨੇ
ਅੱਜ ਖੇਡਦਿਆਂ ਕਾਫੀ ਲੰਬਾ ਸਮਾਂ ਗੁਜ਼ਾਰ ਲਿਆ ਹੈ। ਮੰਗੀ ਬੱਗਾ ਪਿੰਡ ਨੇ ਕਬੱਡੀ ਦੇ ਵਿੱਚ ਨਵੇਂ ਨਵੇਂ ਦਾਅ ਪੇਚ ਕੱਢ ਲੋਕਾਂ ਨੂੰ ਆਪਣੀ ਖੇਡ ਨੂੰ ਦਿਖਾ ਹੈਰਾਨ ਕੀਤਾ ਹੈ। ਜੇਕਰ ਗੱਲ ਕਰੀਏ ਮੰਗੀ ਬੱਗਾ ਪਿੰਡ ਦੇ ਉਸਤਾਦਾਂ ਦੀ ਤਾਂ ਉਹ ਆਪਣਾ ਉਸਤਾਦ ਸਭ ਤੋਂ ਪਹਿਲਾਂ ਆਪਣੇ ਪਿਤਾ ਜੀ ਨੂੰ ਮੰਨਦੇ ਹਨ, ਜਿਨ੍ਹਾਂ ਦੀ ਸ਼ਾਬਾਸ਼ੇ ਸਦਕਾ ਉਹ ਮਾਂ ਖੇਡ ਕਬੱਡੀ ਦਾ ਇੱਕ ਵੱਡਾ ਮੱਲ ਬਣਿਆ। ਉਸ ਤੋਂ ਬਾਅਦ ਉਹਨਾਂ ਨੇ ਕਬੱਡੀ ਦੇ ਗੁਣ ਦੇਵੀ ਦਿਆਲ ਜੀ ਤੋਂ ਸਿੱਖੇ। ਮੰਗੀ ਬੱਗਾ ਪਿੰਡ ਦਾ ਇਹ ਕਹਿਣਾ ਹੈ ਕਿ ਬੇਸ਼ੱਕ ਉਹਨਾਂ ਦੇ ਪਿਤਾ ਅੱਜ ਇਸ ਦੁਨੀਆਂ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਪਿਤਾ ਦੀ ਇੱਕ ਖੁਆਇਸ਼ ਕਿ ਮੰਗੀ ਇੱਕ ਦਿਨ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਬਣੇ, ਅੱਜ ਮੰਗੀ ਨੇ ਪੂਰੀ ਕਰ ਦਿੱਤੀ ਹੈ। ਜੇ ਗੱਲ ਕਰੀਏ ਮੰਗੀ ਬੱਗਾ ਪਿੰਡ ਦੀਆਂ ਪ੍ਰਾਪਤੀਆਂ ਦੀ ਤਾਂ ਉਹ ਹੁਣ ਤੱਕ ਮਾਂ ਖੇਡ ਕਬੱਡੀ ਦੇ ਵਿੱਚ ਕਾਫੀ ਜ਼ਿਆਦਾ ਇਨਾਮ ਜਿੱਤ ਚੁੱਕੇ ਹਨ ਅਤੇ ਕਈ ਥਾਵਾਂ ਉਹਨਾਂ ਨੂੰ ਵੱਡੀਆਂ ਗੱਡੀਆਂ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਹੈ। ਮੰਗੀ ਬੱਗਾ ਪਿੰਡ ਨੇ ਹੁਣ ਤੱਕ ਕਈ ਮੋਟਰਸਾਈਕਲ ਵੀ ਜਿੱਤੇ ਹਨ। ਇਸ ਤੋਂ ਇਲਾਵਾ ਉਹ ਗੱਡੀਆਂ, ਸੋਨੇ ਦੀਆਂ ਮੁੰਦੀਆਂ, ਵਧੀਆ ਨਸਲ ਦੀਆਂ ਮੱਝਾਂ ਅਤੇ ਇਸ ਤੋਂ ਇਲਾਵਾ ਕਈ ਥਾਵਾਂ 'ਤੇ ਨਗਦ ਰਾਸ਼ੀਆਂ ਵੀ ਇਨਾਮ ਵਜੋਂ ਜਿੱਤ ਚੁੱਕੇ ਹਨ। ਹੁਣ ਤੱਕ ਉਹਨਾਂ ਨੂੰ ਸਨਮਾਨ ਦੇ ਵਿੱਚ ਵੀ BMW ਵਰਗੀਆਂ ਚੰਗੀਆਂ ਗੱਡੀਆਂ। ਮੰਗੀ ਬੱਗਾ ਪਿੰਡ ਇੱਕ ਸਾਰੀ ਦੁਨੀਆ ਲਈ ਪ੍ਰੇਰਣਾ ਦਾ ਸਰੋਤ ਹੈ ਕਿ ਕਿਸ ਤਰ੍ਹਾਂ ਇੱਕ ਆਮ ਇਨਸਾਨ ਆਮ ਜਿਹੇ ਪਲੇਟਫਾਰਮ ਤੋਂ ਉੱਠ ਕੇ ਦੁਨੀਆ ਦਾ ਇੱਕ ਵੱਡਾ ਮੱਲ ਬਣ ਸਕਦਾ ਹੈ। ਦ ਕਿੰਗ ਆਫ ਕਬੱਡੀ ਮੰਗੀ ਬੱਗਾ ਪਿੰਡ ਨੂੰ ਅੱਜ ਦੁਨੀਆ ਦਾ ਬੱਚਾ ਬੱਚਾ ਜਾਣਦਾ ਹੈ ਅਤੇ ਉਹ ਅੱਜ ਵੀ ਪੰਜਾਬੀਆਂ ਦੇ ਦਿਲਾਂ ਦੇ ਉੱਤੇ ਇੱਕ ਚੰਗੀ ਛਾਪ ਛੱਡ ਹਰ ਇੱਕ ਦੇ ਦਿਲ 'ਤੇ ਰਾਜ ਕਰਦਾ ਹੈ। ਮੰਗੀ ਬੱਗਾ ਪਿੰਡ ਨੇ ਮਿਹਨਤ ਸਦਕਾ ਹੀ ਮਾਂ ਖੇਡ ਕਬੱਡੀ ਦੇ ਸਾਰੇ ਜਗਤ ਵਿੱਚ ਆਪਣੇ ਨਾਂ ਦੀ ਬੱਲੇ ਬੱਲੇ ਕਰਵਾਈ ਹੈ। ਇਹ ਸੀ ਜੀ ਮਾਂ ਖੇਡ ਕਬੱਡੀ ਦੇ ਵੱਡੇ ਮੱਲ, ਮੰਗੀ ਬੱਗਾ ਪਿੰਡ ਦੇ ਜੀਵਨ ਦੇ ਉੱਤੇ ਇੱਕ ਝਾਤ। ਅਤੇ ਅਸੀਂ ਵੀ ਕਬੱਡੀ ਫੋਰਕੇ ਦੀ ਟੀਮ ਦੇ ਵੱਲੋਂ ਇਹ ਅਰਦਾਸ ਕਰਦੇ ਹਾਂ ਕਿ ਮਾਂ ਖੇਡ ਕਬੱਡੀ ਦਾ ਇਹ ਸਿਤਾਰਾ ਇਸੇ ਤਰ੍ਹਾਂ ਹੀ ਚਮਕਦਾ ਰਹੇ। ਅਤੇ ਜੇ ਤੁਸੀਂ ਵੀ ਉਹ ਮੰਗੀ ਬੱਗੇ ਪਿੰਡ ਦੇ ਫੈਨ ਅਤੇ ਵੀਡੀਓ ਲੱਗੇ ਵਧੀਆ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਅਤੇ ਅੱਗੇ ਲੈ ਕੇ ਆਵਾਂਗੇ ਮਾਂ ਖੇਡ ਕਬੱਡੀ ਦੇ ਕਿਸੇ ਨਵੇਂ ਮੱਲ ਦੀ ਬਾਇਓਗ੍ਰਾਫੀ। ਤਦ ਤੱਕ ਦਿਓ ਜੀ ਆਗਿਆ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।